दोस्तों, गेहूं का पीला रतुआ या पीली कुंगी या कणक का हल्दी रोग या जैलो रस्ट, ये बीमारी पिछले कई सालों तो कणक वास्ते एक नामराद बीमारी साबित हो रही है। ये बीमारी साड़ी कणक का 5 तो लेके 50% तक झाड़ घटा सकती है। इस वीडियो दे विच मैं तुहानू ये दसण की कोशिश करांगा कि ये बीमारी आउंदी कित्थों है, किस तरीके दे नाल फैलती है ते इहदा कंट्रोल किवें करना है। वीडियो दे शुरुआत दे विच ही मैं तुहानू ये दसना चाहुंना है कि जिस एरिए दे विच ये बीमारी नहीं हैगी, पहलां तो ही स्प्रे करन दा कोई लाभ नहीं होना, इसलिए वीडियो नू चंगे तरीके नाल देखना। सब तो पहला कुलदीप सिंह शेरगिल मरखाई वालों सारे किसान साथियों सत श्री अकाल। साथियों, जेकर तुसीं यूट्यूब चैनल पर नवे हो तां लाल बटन दबा के चैनल सबसक्राइब कर सकते हो। जे तुसीं इह वीडियो फेसबुक पर देख रहे हो तां फेसबुक पेज ज्वाइन कर सकते हो। दोस्तों, ये जो खेत तुसीं देख रहे हो इस दे विच येलो रस्ट किते भी नहीं है, तां ये खेत वैसे ही एक तुहानूं दिखाया जा रहा है। दोस्तों, पीली कुंगी जिहड़ी बीमारी है जिन्हों तुसी हल्दी रोग कहने हो कणक का या गेहूं का पीला रतुआ कहने हो, ये बीमारी एक उल्ली दे नाल फैलन वाली बीमारी है। उल्ली जिहड़ी हैगी है वो पकसीनिया परिवार की उल्ली है। पकसीनिया दी अलग अलग स्पीसिस है जिहड़ियां कि कणक के उपर हमला कर दियां। पहली गल तो यह हैगी कि जे तुहाडे खेत दे विच PBW 725, उन्नत PBW 550, PBW 752, HD 943, PBW 291 या PBW 660 वरायटी बीजी हुई है, तो इन्हां दे विच इस बीमारी नाल लड़न दा जां दा टाकरा करन दी पूरी समर्था हैगी है। कुछ वरायटियां जिहड़ियां काफ़ी हद तक टाकरा कर सकदियां, जिवें कि उन्नत PBW 343, Genk 1, WH 1105, PBW 621, HD 3086। परंतु जिथे ज़्यादा फिक्र वाली गल हुंदी है वह वरायटियां हुंदियां, सब तो पहली आउंदी है HD 2851 जी। इत्थे खास ध्यान रखना है HD 2939 स्टार्ट है, बरबट है, PBW 590 है, जां कुछ पुरानियां किस्मां जिथे किथे बीजियां जा रही हैं उन्हां किस्मां दे विच तुहानूं खास ध्यान रखना पैना है। ये जिहड़ी बीमारी हैगी है इस बीमारी दा जिहड़ा वाधा हैगा है, भावें कि जिहड़े साडे नीम पहाड़ी इलाके है जिन्हों असीं तराई इलाके कहने हैं, चाहे वह हरियाणा दे चाहे वह पंजाब दे है, जिवें कि रोपड़ है, हुशियारपुर है, पठानकोट है, गुरदासपुर है, आनंदपुर साहिब है, इन्हां जिलों के विच जां हरियाणा के जिहड़े पहाड़ां नाल लगदे जिले है उत्थे इस बीमारी का हमला आ चुका है। उत्थों यह बीमारी बाकी एरिए दे विच फैलनी है। मैं पहला कह रहा कि बाकी एरिए नूं जिन्नी देर बीमारी नहीं आउंदी उन्नी देर घबराउण की कोई जरूरत नहीं हैगी। ये बीमारी दे जिहड़े कण हुंदे है ये हवा राही सैकड़े किलोमीटर दूर उड़ के चले जाते हैं। सैकड़े किलोमीटर दूर जाके ते पत्तियां दे उपर जम जाते हैं। जदों रात का तापमान 7 तो 13 डिग्री सेंटीग्रेड के विचाले हो, दिन का तापमान 15 तो 24 डिग्री सेंटीग्रेड के विचाले हो, तां उस टाइम ते ये जिहड़े हैगे है जिहड़े कण हैगे है वह उगदे है, ते उगण तो बाद दे विच बूटे दे कोर्स दे विच दी जिथों बूटा साह लैंदा निक्के निक्के छेद हुंदे है उन्हां विच दी बूटे दे पत्ते दे विच एंटर करदे है। एंटर कदों करनगे इहदे लई भी एक स्थिति हुंदी है, जदों पत्ता 6 तो 8 घंटे तक गिला रहे। हुण स्थिति कदों बनती है, जां तां जदों बरसातां पै रहियां होण उदों, जां फिर जदों असीं खेत दे विच पाणी लाया होवे। तां इस करके जिहड़ा हुण तों गांह वाला टाइम आउणा खास तौर ते जदों भी बरसात पवे उस तो बाद खेत नूं चंगी तरीके नाल ध्यान नाल देखो, जां जदों भी पाणी लाऊं उस तो बाद खेत नूं चंगे तरीके नाल ध्यान नाल देखो। ते जदों जिहड़ा कणेरे आके डिगे है जां जिहड़े बीजाणू आके डिगे पत्ते दे उत्ते ਉਹ ਜਰਮੀਨੇਟ ਕਰਦੇ ਆ 8 ਤੋਂ ਲੈ ਕੇ 13 ਡਿਗਰੀ ਸੈਂਟੀਗ੍ਰੇਡ ਤਾਪਮਾਨ ਦੇ ਵਿੱਚ। ਉਸ ਤੋਂ ਬਾਅਦ 'ਚ ਪੱਤੇ ਦੇ ਵਿੱਚ ਵੜਨ ਦੇ ਲਈ ਵਧੀਆ ਤਾਪਮਾਨ ਹੈਗਾ 12 ਤੋਂ 15 ਡਿਗਰੀ ਸੈਂਟੀਗ੍ਰੇਡ।
ਮਤਲਬ ਇਹ ਹੈ ਕਿ ਜੇ ਫਿਊਚਰ ਦੇ ਵਿੱਚ ਗਰਮੀ ਪਏਗੀ, ਜਦੋਂ ਤਾਪਮਾਨ ਤੁਹਾਡਾ 24 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਜਾਣਾ ਸ਼ੁਰੂ ਹੋਏਗਾ, ਰਾਤ ਦਾ ਤਾਪਮਾਨ ਵੀ ਵਧਣਾ ਸ਼ੁਰੂ ਹੋਏਗਾ, ਤਾਂ ਉਸ ਟਾਈਮ 'ਤੇ ਜਾ ਕੇ ਇਹਦਾ ਹਮਲਾ ਹੌਲੀ ਹੌਲੀ ਆਪਣੇ ਆਪ ਵੀ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰੰਤੂ ਅਸੀਂ ਇਹਨੂੰ ਖੇਤ ਦੇ ਵਿੱਚ ਵਧਣ ਨਹੀਂ ਦੇਣਾ। ਸਭ ਤੋਂ ਪਹਿਲਾਂ ਇਹ ਆਊਗੀ ਤੌੜੀਆਂ ਦੇ ਵਿੱਚ, ਅਤੇ ਜਦੋਂ ਤੌੜੀਆਂ 'ਚ ਇਹਦੇ ਲੱਛਣ ਦਿਸੇ ਤਾਂ ਉਦੋਂ ਹੀ ਆਪਾਂ ਸਪਰੇਅ ਕਰ ਦੇਣਾ ਹੈ। ਲੱਛਣ ਕੀ ਹੋਣਗੇ? ਲੱਛਣ ਇਹ ਹੋਣਗੇ ਕਿ ਪੱਤੇ ਦੇ ਉੱਤੇ ਪੀਲੇ ਜਿਹੇ ਧੱਬੇ ਪੈ ਜਾਣਗੇ ਜਾਂ ਪੀਲੀਆਂ ਲੰਮੀਆਂ ਧਾਰੀਆਂ ਪੈ ਜਾਣਗੀਆਂ, ਅਤੇ ਉਹ ਧਾਰੀਆਂ ਦੇ ਉੱਪਰ ਦੇ ਪਾਸੇ ਬਰੀਕ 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 ਪਾਊਡਰ ਪਿਆ ਹੋਊਗਾ, ਜਿਵੇਂ ਕਿਸੇ ਨੇ ਹਲਦੀ ਉੱਤੇ ਖਿਲਾਰੀ ਹੁੰਦੀ ਹੈ ਨਾ, ਇਸ ਤਰੀਕੇ ਦਾ ਪਾਊਡਰ ਪਿਆ ਹੋਊਗਾ। ਹੁਣ ਕਈ ਕਿਸਾਨ ਵੀਰ ਪੱਤੇ ਨੂੰ, ਪੀਲੇ ਪੱਤੇ ਨੂੰ ਰਗੜ ਰਗੜ ਕੇ ਦੇਖਦੇ ਆ ਕਿ ਪੀਲਾ ਲੱਗ ਗਿਆ, ਉਹ ਬਿਮਾਰੀ ਨਹੀਂ ਹੈਗੀ। ਇਹ ਤਾਂ ਪੱਤੇ ਦੇ ਉੱਤੇ ਤੁਸੀਂ ਪੋਲਾ ਜਿਹਾ ਵੀ ਹੱਥ ਫੇਰੋਗੇ ਨਾ, ਤੁਹਾਡੇ ਹੱਥ ਨੂੰ ਹਲਦੀ ਲੱਗੂਗੀ। ਸਾਫ਼ ਅੱਖ ਦੇ ਨਾਲ ਤੁਹਾਨੂੰ ਸਾਹਮਣੇ ਸਾਫ਼ ਦਿਸਦਾ ਕਿ ਹਲਦੀ ਦਾ ਪਾਊਡਰ ਪਿਆ। ਤਾਂ ਜਦੋਂ ਉਹ, ਕਈ ਵਾਰੀ ਤਾਂ ਪੱਤਾ ਪੀਲਾ ਵੀ ਨਹੀਂ ਪੈਂਦਾ, ਪੱਤਾ ਪੂਰਾ ਹਰਾ ਹੁੰਦਾ, ਉਹਦੇ ਵਿੱਚ ਇੱਕ ਲਾਈਨ ਜੀ ਖਿੱਚੀ ਹੁੰਦੀ ਹੈ ਅਤੇ ਲਾਈਨ ਦੇ ਉੱਪਰਲੇ ਪਾਸੇ ਪੀਲਾ ਪੀਲਾ ਪਾਊਡਰ ਪਿਆ ਹੁੰਦਾ। ਤਾਂ ਇਹਨੂੰ ਸ਼ੁਰੂਆਤ ਤੌੜੀਆਂ ਦੇ ਵਿੱਚ ਹੀ ਕੰਟਰੋਲ ਕਰ ਲੈਣਾ, ਪੂਰੇ ਖੇਤ 'ਚ ਵੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਤੌੜੀਆਂ ਦੇ ਵਿੱਚ ਸਪਰੇਅ ਕਰਕੇ ਇਹਨੂੰ ਕੰਟਰੋਲ ਕਰ ਦਿਓ। ਉਸ ਤੋਂ ਬਾਅਦ 'ਚ ਜੇਕਰ ਬਿਮਾਰੀ ਅੱਗੇ ਵੱਧਦੀ ਹੈ ਤਾਂ ਅਸੀਂ ਪੂਰੇ ਖੇਤ ਦੇ ਵਿੱਚ ਇਹਦਾ ਸਪਰੇਅ ਕਰ ਸਕਦੇ ਹਾਂ। ਜਿਹੜੇ ਕਿਸਾਨ ਵੀਰ ਹੁਣੇ ਫੋਨ ਕਰਕੇ ਪੁੱਛ ਰਹੇ ਆ ਕਿ ਅਸੀਂ ਕੀ ਹੁਣ ਸਪਰੇਅ ਕਰ ਲਈਏ, ਤਾਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੇ ਹੁਣੇ ਸਪਰੇਅ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ। ਜਿਸ ਸਮੇਂ ਬਿਮਾਰੀ ਆਪਣੇ ਇਲਾਕੇ ਦੇ ਵਿੱਚ ਆਊਗੀ, ਏਰੀਏ ਦੇ ਵਿੱਚ ਆਊਗੀ, ਉਦੋਂ ਆਪਾਂ ਇਹਦਾ ਕੰਟਰੋਲ ਕਰਾਂਗੇ। ਬਚਣ ਦਾ ਤਰੀਕਾ ਇੱਕੋ ਹੀ ਹੈ ਕਿ ਖੇਤ ਨੂੰ ਲਗਾਤਾਰ ਵਾਚ ਕਰੋ, ਰੋਜ਼ਾਨਾ ਜਾ ਕੇ ਖੇਤ ਗੇੜਾ ਮਾਰੋ, ਬੂਟਿਆਂ ਨੂੰ ਚੰਗੇ ਤਰੀਕੇ ਨਾਲ ਚੈੱਕ ਕਰੋ ਕਿ ਕਿਤੇ ਪੱਤਿਆਂ ਦੇ ਉੱਤੇ ਪੀਲਾ ਜਾਂ ਪਾਊਡਰ ਤਾਂ ਨਹੀਂ ਪਿਆ, ਪੀਲਾ ਜਾਂ ਧੂੜਾ ਤਾਂ ਨਹੀਂ ਪਿਆ। ਬਿਮਾਰੀ ਇਹ ਭਿਆਨਕ ਕਿਉਂ ਹੁੰਦੀ ਹੈ? ਬਿਮਾਰੀ ਭਿਆਨਕ ਇਸ ਕਰਕੇ ਹੁੰਦੀ ਹੈ ਕਿਉਂਕਿ ਇਹ ਆਪਦਾ ਜੀਵਨ ਚੱਕਰ 7 ਦਿਨ 'ਚ ਪੂਰਾ ਕਰਦੀ ਹੈ। 7 ਦਿਨ 'ਚ ਪੂਰਾ ਕਰਕੇ ਹੋਰ ਅੱਗੇ ਕਣ ਪੈਦਾ ਕਰਦੀ ਹੈ ਅਤੇ ਉਹ ਤੋਂ ਬਾਅਦ ਬੜੀ ਤੇਜ਼ੀ ਦੇ ਨਾਲ ਇਹ ਫੈਲਦੀ ਹੈ। ਅਤੇ ਨੁਕਸਾਨ ਕਿਸ ਤਰ੍ਹਾਂ ਕਰਦੀ ਹੈ ਕਿ ਜਿਹੜੀ ਬੂਟੇ ਨੇ ਖੁਰਾਕ ਬਣਾਈ ਹੁੰਦੀ ਨਾ, ਜਿਹੜੇ ਕਾਰਬੋਹਾਈਡਰੇਟ ਤਿਆਰ ਕੀਤੇ ਹੁੰਦੇ ਹੈ, ਉਹ ਕਾਰਬੋਹਾਈਡਰੇਟ ਇੱਕ ਤਾਂ ਖਾ ਜਾਂਦਾ ਹੈ, ਦੂਸਰਾ ਇਹ ਕਿ ਬੂਟੇ ਦੇ ਜਿਹੜੇ ਟਿਸ਼ੂ ਹੁੰਦੇ ਆ, ਸੈੱਲ ਹੁੰਦੇ ਆ, ਉਹਨਾਂ ਨੂੰ ਡੈਮੇਜ ਕਰ ਦਿੰਦਾ ਹੈ ਅਤੇ ਹਰਾ ਪਾ ਘੱਟ ਕਰ ਦਿੰਦਾ ਹੈ, ਜਿਹਦੇ ਨਾਲ ਬੂਟਾ ਫੋਟੋਸਿੰਥੈਸਿਸ ਦੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਘੱਟ ਜਾਂਦੀ ਹੈ, ਕਿਉਂਕਿ ਹਰੇ ਭਾਗ ਦੇ ਵਿੱਚ ਹੀ ਫੋਟੋਸਿੰਥੈਸਿਸ ਹੋਣਾ, ਨਵੀਂ ਖੁਰਾਕ ਬਣਨੀ ਘੱਟ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਉੱਲੀ ਹੈਗੀ ਹੈ ਇਹ ਨੁਕਸਾਨ ਕਰਦੀ ਹੈ। ਜੇਕਰ ਤੁਹਾਡੇ ਖੇਤ 'ਚ ਆ ਜਾਂਦੀ ਹੈ ਤਾਂ ਫਿਰ ਆਪਣੇ ਕੋਲ 2 ਗਰੁੱਪ ਹੈ ਦਵਾਈਆਂ ਦੇ, ਇੱਕ ਤਾਂ ਜੋਲ ਗਰੁੱਪ ਹੈ, ਇੱਕ ਸਟੋਰਬੀ ਲਿਊਰਿਨ ਗਰੁੱਪ ਹੈ। ਜੋਲ ਗਰੁੱਪ ਦੇ ਵਿੱਚ ਜਿਸ ਤਰ੍ਹਾਂ ਯੂਨੀਵਰਸਿਟੀ ਆਪਣੀ ਰਿਕਮੈਂਡ ਕਰਦੀ ਹੈ ਕਿ ਟੈਬੂਕੋਨਾ ਜੋਲ 200 ਗ੍ਰਾਮ ਦਾ ਕਿੱਲੇ ਦੇ ਵਿੱਚ ਸਪਰੇਅ ਕਰ ਦਿਓ, ਬਿਮਾਰੀ ਕੰਟਰੋਲ ਹੋ ਜੂਗੀ। ਜਾਂ ਦੂਸਰਾ ਟ੍ਰਾਈਫਲੋਕਸੀ ਸਟ੍ਰੋਬਿਨ ਪਲੱਸ ਟੈਬੂਕੋਨਾ ਜੋਲ, ਜਿਹੜੀ ਦਵਾਈ ਆਉਂਦੀ ਹੈ ਇਹ 120 ਗ੍ਰਾਮ ਅਸੀਂ ਕਿੱਲੇ ਦੀ ਕਰ ਦਈਏ ਤਾਂ ਇਹਦੇ ਨਾਲ ਕੰਟਰੋਲ ਹੋ ਜੂਗਾ। ਇਹਨੂੰ ਤੁਸੀਂ ਨੇਟੀਵੋ ਦੇ ਨਾਮ ਦੇ ਨਾਲ ਜਾਣਦੇ ਹੋ, ਟੈਬੂਕੋਨਾ ਜੋਲ ਨੂੰ ਫੋਲੀਕਿਓਰ ਦੇ ਨਾਮ ਨਾਲ ਜਾਣਦੇ ਹੋ। ਕਈ ਕਿਸਾਨ ਵੀਰ ਇੱਕ ਮਹਿੰਗੀ ਦਵਾਈ ਹੈ ਜਿਹਨੂੰ ਕਿ ਓਪੇਰਾ ਦੇ ਨਾਮ ਨਾਲ ਜਾਣਦੇ, 200 ml ਕਰਦੇ ਹੈ, ਉਹ ਵੀ ਇਸ ਨੂੰ ਕੰਟਰੋਲ ਕਰਦੀ ਹੈ। ਪਰੰਤੂ ਜੋ ਮੈਂ ਆਪਣੇ ਖੇਤਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕੰਟਰੋਲ ਕਰ ਰਿਹਾ, ਤਾਂ ਮੈਂ ਆਪਣੇ ਖੇਤ 'ਚ ਕੀ ਕਰਦਾ ਕਿ 400 ml ਹੈਗਜ਼ਾਕੋਨਾ ਜੋਲ ਪਾਉਣਾ ਹੈ ਅਤੇ ਉਹਦੇ ਵਿੱਚ 300 ਗ੍ਰਾਮ ਸਲਫਰ ਪਾ ਲੈਣਾ ਹੈ। ਸਲਫਰ ਦਾ ਮੇਰਾ ਜੋ ਵਿਸ਼ਵਾਸ ਇਹ ਹੈਗਾ ਕਿ ਜਿਹੜੇ ਪੱਤੇ ਦੇ ਬਾਹਰ ਇਹਦਾ ਜਰਮੀਨੇਟ ਕਰ ਰਹੇ ਹੁੰਦੇ ਆ ਕਣ, ਉਹਨਾਂ ਕਣਾਂ ਨੂੰ ਸਲਫਰ ਜਿਹੜੀ ਹੈਗੀ ਹੈ ਕੰਟੈਕਟ ਫੰਗੀਸਾਈਡ ਸਿੱਧਾ ਮਾਰ ਦਿੰਦੀ ਹੈ, ਅਤੇ ਜਿੰਨੇ ਕੁ ਕਣ ਅੰਦਰ ਗਏ ਹੁੰਦੇ ਆ ਇਹ ਉਹਨਾਂ ਨੂੰ ਮਾਰਨ ਵਾਸਤੇ ਹੈਗਜ਼ਾਕੋਨਾ ਜੋਲ ਕੰਮ ਕਰ ਜਾਂਦੀ ਹੈ। ਇਹਦੇ ਬਹੁਤ ਸੋਹਣੇ ਰਿਜ਼ਲਟ ਮੈਨੂੰ ਆਪਣੇ ਖੇਤ ਦੇ ਵਿੱਚ ਮਿਲ ਰਹੇ ਆ, ਹੈਗਜ਼ਾਕੋਨਾ ਜੋਲ ਪਲੱਸ ਸਲਫਰ। ਤੁਸੀਂ ਜੇ ਕਰਨੀ ਚਾਹੋ ਟੈਬੂਕੋਨਾ ਜੋਲ ਕਰ ਸਕਦੇ ਹੋ, ਨਟੀਵੋ ਕਰ ਸਕਦੇ ਹੋ, ਓਪੇਰਾ ਕਰ ਸਕਦੇ ਹੋ, ਜਾਂ ਜੋਲ ਗਰੁੱਪ ਦੀਆਂ ਹੋਰ ਬਹੁਤ ਸਾਰੀਆਂ ਦਵਾਈਆਂ ਕੋਈ ਵੀ ਇਸ ਦੇ ਉੱਪਰ ਇਸਤੇਮਾਲ ਕਰ ਸਕਦੇ ਹੋ। ਪਰੰਤੂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਪਹਿਲਾਂ ਤੋਂ ਹੀ ਨਹੀਂ, ਜੇ ਤੁਸੀਂ ਕਹੋਗੇ ਕਿ ਮੈਂ ਹੁਣੇ ਹੀ ਸਪਰੇਅ ਕਰ ਦੇਵਾਂ ਤਾਂ ਉਹ ਚੀਜ਼ ਜਿਹੜੀ ਹੈਗੀ ਹੈ ਇਹਦੇ ਲਈ ਸਹੀ ਨਹੀਂ ਹੈਗੀ। ਜੇ ਬਿਮਾਰੀ ਆਉਂਦੀ ਹੈ ਪਹਿਲਾਂ ਤੌੜੀਆਂ 'ਚ ਆਊਗੀ, ਤੌੜੀਆਂ 'ਤੇ ਸਪਰੇਅ ਕਰਾਂਗੇ, ਪੂਰੇ ਖੇਤ 'ਚ ਫੈਲਦੀ ਹੈ ਪੂਰੇ ਖੇਤ 'ਚ ਕਰਾਂਗੇ, ਪਹਿਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੋਏਗਾ। ਜਾਂ ਤੁਹਾਨੂੰ ਕੋਈ ਦੁਕਾਨਦਾਰ ਜਾਂ ਕੋਈ ਡੀਲਰ ਜਾਂ ਕੋਈ ਦਵਾਈਆਂ ਵੇਚਣ ਵਾਲਾ ਲੜਕਾ ਤੁਹਾਨੂੰ ਇਹ ਕਹਿੰਦਾ ਕਿ ਵੀ ਮੇਰੀ ਦਵਾਈ ਪਾ ਲਓ ਇਹਦੇ ਨਾਲ 2 ਕੁਇੰਟਲ ਝਾੜ ਵੱਧ ਜੂਗਾ, ਤਾਂ ਉਹ ਝੂਠ ਹੈ। ਕਿਉਂਕਿ ਬਿਮਾਰੀ ਆਊਗੀ, ਬਿਮਾਰੀ ਦਾ ਕੰਟਰੋਲ ਕਰਾਂਗੇ ਤਾਂ ਉਹਦੇ ਨਾਲ ਝਾੜ ਜ਼ਰੂਰ ਵੱਧ ਸਕਦਾ ਹੈ।
ਜਿਹੜਾ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਬਿਨਾਂ ਬਿਮਾਰੀ ਆਉਣ ਤੋਂ ਝਾੜ ਵਧਣ ਦੇ ਲਾਲਚ ਦੇ ਵਿੱਚ ਸਪਰੇਅ ਕਰਦੇ ਹਾਂ, ਉਹਦੇ ਨਾਲ ਆਰਥਿਕ ਨੁਕਸਾਨ ਤਾਂ ਆਪਦਾ ਕਰਾਉਂਦੇ ਹੀ ਕਰਾਉਂਦੇ ਹਾਂ ਆਪਾਂ, ਨਾਲ ਇੱਕ ਜਾਣੇ ਅਣਜਾਣੇ ਦੇ ਵਿੱਚ ਬਹੁਤ ਵੱਡਾ ਪਾਪ ਵੀ ਕਰਦੇ ਹਾਂ। ਉਹ ਪਾਪ ਇਹ ਹੈ ਕਿ ਕੋਈ ਗਰੀਬ ਰੁਪਈਆ ਰੁਪਈਆ ਜੋੜ ਕੇ ਆਪਦੇ ਜਵਾਕਾਂ ਨੂੰ ਖਵਾਉਣ ਵਾਸਤੇ ਆਟਾ ਲਿਆਉਂਦਾ ਹੈ, ਅਤੇ ਉਸ ਆਟੇ ਨੂੰ ਅਸੀਂ ਕੁਛ ਲਾਲਚੀ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ, ਕੁਛ ਟਾਰਗੇਟ ਪੂਰਾ ਕਰਨ ਵਾਲਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਜ਼ਹਿਰੀਲਾ ਕਰ ਦਿੰਦੇ ਹਾਂ, ਕਿਉਂਕਿ ਜਿਹੜੇ ਹੁਣ ਕੀਤੇ ਗਏ ਸਪਰੇਅ ਹੈ ਇਹ ਤੁਹਾਡੇ ਖਾਣੇ ਨੂੰ ਬਹੁਤ ਜ਼ਿਆਦਾ ਜ਼ਹਿਰੀਲਾ ਬਣਾਉਣਗੇ, ਇਹਦਾ ਅਸਰ ਵੀ ਜਿਹੜਾ ਹੈਗਾ ਖਾਣ ਦਾਣਿਆਂ ਦੇ ਵਿੱਚ ਜਾਊਗਾ। ਇਸ ਕਰਕੇ ਜ਼ਰੂਰਤ ਪੈਣ 'ਤੇ ਹੀ ਸਪਰੇਅ ਕਰੋ, ਬਿਨਾਂ ਜ਼ਰੂਰਤ ਤੋਂ ਸਪਰੇਅ ਨਾ ਕਰੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਉਮੀਦ ਕਰਦਾ ਕਿ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।